कहना लखे वाग चूना चूना क्यों नहीं सच्चे मुद्दे हरेक तुरता जावे साड़ी बोली है पंजाबी मां बोली जावे पूरे बंद ने कई नहीं जथेबंदियों ने भी कहा मैं गल करिए आने सभी धरने वास्तव कहते अच्छ शाम तक छाप देंगे क्यों उन्होंने लिंक होंगे ने जो ना छड़े फिर आप रूपरेखा लेखा आवाज बुलंद करा अगे भी करा बुलंद पंजाबी मां बोली की कोई चक्कर नहीं हक चाह मुद्दा यार बेचारे का उन्हें चक्या है खून मचता है हम मेरा खून मचता है जो मैंने कोई अजी खबर मिलती है नशे वास्ते वह खून नहीं मचना यार उन्होंने खबर कर देंगे जो लोग गलत बोल देना उन्हें किस तो पैसे मंग ले उन्हें कहा तेल पवा लिया उठा बोल दे गां दें गंदियां मैं सू जानना सारे जे अड़ गए ना तो हिसाब ला लो आपका फिर ना आख्यो जिन्होंने जानते हैं बहर कहना की है कुत्ते मंगू लग गए ना भौंकण मूह चाके साले मेरे दुखी हों दिल साडा तो यार मेरी वह बेनती है जरा मैनू ना दस्या करो नाल मुलाजमी दसते हैं भी साडा साहबादर पैसे लैंदा उन्होंने फड़ लिया करो गल तो पैसे मंगता नशे थोड़े जवाब तुम लोगल हो अगला बहर द जा मैनू फड़ाओ जा लोग फड़ाओ तो हम यार जो कोई रिश्वत मंगे मैं दस्यो देखियो फिर हाल मैं जाना जा अगले का कम जाने असं यार जानते करके फड़ाने ये रुपये लेके अगले छड़ दिंदा पता लग ही गया हूँ सारे नाल दे मुलाजम कहते हैं कल कहे गए दो हूँ की दसीए सू कल तो करा कम शुरू हूँ भाई जवाक लोगों के मामा के यार नशे मरी जाते हैं यार आपको शर्म लाफरती लोगों जो कहें नशा वो करता नशा वो करता आ थां थां बिकी जांदा नशा जिहड़े कहिंदे सी मानसा च नशा नहीं हैगा मेरी हिसाब ला लो 50-60 बंदे मानसा साडे शहर शहर च हैरे रोज दा ग्राम 1.5 ग्राम समान पीते ने 8 ग्राम 100 ग्राम तो उही हो गया होर परचून वाले किन्ना सी 300-280 किलो समान आउंदा रोज दा कल्ले मानसा शहर शहर च पिंडां नूं छड्ड के उह फड़िया नहीं कदे मानसा पुलिस ने क्यों फड़दी जमानी फड़दी दिवाली दिवाली कादियां दिवालियां यार जवाब साढ़े नशे गलतान हो गए मरी जाते हैं दुख आता है जो कोई मां आके रोंदी है झोटे नशा बिकता है इतने बेची जाते हैं दुख आने तो कहना झोटे तो बंद तो होया नहीं यार हम झोटा तो जीता बधेरा करता यार भी की करा हम मैं जेल च बजो यार मुलाजम का पैसे लै लै बचाई जाते हैं यार नाल दे मुलाजम कहते हैं यार भी आह वाहेगुरू जी का खालसा वाहेगुरू फतेह भाई सारे सारे पंजाब वासियों दिवाली ते बद्दी छोड़ दिवस दीआं मुबारकां होण पर यार अपनी कहली दिवाली यार अपने नाल धक्के जुड़म इन्ने होंगे ने हुण तुहानू मैं एक निक्की गल दसदा यार मेरा मन दुखी हुंदा है मैनू दसदा कौन है पुलिस वाली नाल दे मुलाजम छोटे मुलाजम भी झोटे तू तो दुकाना बंद करवाउणा लसंस कैसे करवाउणा उन्हां दुकानां तो साडा अफसर एक अफसर उन्हां दा उन्हां दे थाने दा मुख अफसर 50-50 हज़ार 40-40 हज़ार रुपया लै जांदा है 4-5 इंसीडेंट होए कहिंदे यार हुण मैं की करां जदों भैन चुच फिर कहिंदा गालां कढ़दा चो इह बाड़ी खेत नूं खाण लग जे वी यार रस्ता बंद करवाउणा जान ते खेड़ के तूं वर्दी पा के पैसे लई जांदा हैना किड्डी माड़ी गल आ यार इह शर्म नहीं आउंदी यार पता है सारे शहर नूं पता देण वाले बेशर्म ने भी तुहाडी दुकान नहीं कैसे कैसे तुसीं क्यों रुपये दिंदे हो की कर दूं तुहाडे ते ओ सानूं दस दो जे उत्थों हुण कोई रिश्वत मंगदा तां सानूं फोन करो यार मैं आप ही हल कराऊंगा इहनां दा रिश्वत खोरां दा कुछ मर्जी करां यार असीं मर गए नशा बंद करवाउंदे अच्छा नशा हुण दिवाली वेले इन्ना आम है आपदे जवाक सामभ के रखो अज बहुत गंदा नशा आया होया फिर ना कहो कल तो आपां कम शुरू कर देंगे मैं दिवाली करके जरूर बंद कराया होया सी कल तो फिर थोक बजाया कम शुरू करना पूरा जच के वड्डे वड्डे नंगे करांगे ते बुद्धिजीवी दा आज जिहड़े वाले बुद्धिजीवी बणदे बुद्धिजीवी तां यार नखे नाल नहीं खड़े बेचारे नाल यार जिहड़ा इन्ना वधिया कम कर रहा पंजाबी मां बोली दा खड़े ने बहुत खड़े ने अही जी गल नहीं गल कर जिहड़े लत्तां खिच्चण वाले ने उस वेले लत्तां खिच्च रहे ने इत्थे मैनू हुण फोन फोन कर करके कहिंदे ने तूं लखे नाल क्यों गया तैनू लखे नाल जाण दी की लोड़ सी तूं उह तां ऐ आ दस्सायो मेरियो उह पंजाबी साडे जवाकां नूं मार रहे ने जाणी जावांगे जमा जावांगे अगला साडे वास्ते सानूं पहलां आया सी सब तो पहला आने वाला वह बंदा सी मशहूर बंदा सब तो पहला साढ़े वास्ते वह आया सी भाई असीं जावांगे साडा हक बनता जाना अपनी मां बोली लई हक बनता जावांगे जरूर जावांगे जी अगे भी जावे जांदे रहे उद्दे भी मैं उत्थों आ के उत्थों निकल के 10-12 किसान यूनियन वालियां नूं फोन करिया सी ते उह 10-12 ने ही कहा सी जमा जावांगे झोटे साडा कोई बारे कहना लखे वार यूनियन यूनियन क्यों नहीं सच्चे मुद्दे हरेक तुरदा कहिंदा जावांगे साडी बोली आ पंजाबी मां बोली असीं जावांगे पूरे बंदियां ने कई नहीं जथेबंदियों ने भी कहा मैं गल करिए आने सभी धरने वास्तव कहते अच्छ शाम तक छाप देंगे क्यों उन्होंने लिंक होंगे ने जो ना छड़े फिर आप रूपरेखा लेखा आवाज बुलंद करा अगे भी करा बुलंद पंजाबी मां बोली की कोई चक्कर नहीं हक चाह मुद्दा यार बेचारे का उन्हें चक्या है खून मचता है हम मेरा खून मचता है जो मैंने कोई अजी खबर मिलती है नशे वास्ते वह खून नहीं मचना यार उन्होंने खबर कर देंगे जो लोग गलत बोल देना उन्हें किस तो पैसे मंग ले उन्हें कहा तेल पवा लिया जां उन्हें की तरीकां ते नहीं जांदा हो इन्नियां ते
ਉਹ ਤਾਂ 30-40 ਪਰਚੇ ਨੇ, 8 ਤਾਂ ਮੇਰੇ ਤੇ ਹੋ ਗਿਆ 6 ਮਹੀਨਿਆਂ ਚ। ਤੈਨੂੰ ਤਾਂ ਬਠਿੰਡੇ ਬਠਿੰਡੇ ਚ ਨਹੀਂ ਗ੍ਰਿਫਤਾਰੀ ਵਾਰੰਟ ਉੱਤੇ ਆਇਆ ਸੀ ਘਰੇ ਮੇਰੇ, ਜਦੋਂ ਮੈਂ ਉੱਥੇ ਗਿਆ ਸੀ ਗ੍ਰਿਫਤਾਰੀ ਵਾਰੰਟ ਪਿਆ ਸੀ ਘਰੇ ਵੀ ਜੋ ਫੜ ਲੈ ਛੱਡਦੇ ਨਹੀਂ, 3 ਪਰਚੇ ਨੇ ਮੇਰੇ ਤੇ ਘੁੰਮਣ ਵਾਲਾ, ਇੱਕ ਮੁਣ ਬੁਰਜਮਾਨਸ ਦਾ ਇੱਕ ਮੋੜਾਂ ਦਾ, 3 ਪਰਚੇ ਪਾ ਰੱਖੇ ਨੇ। ਉਹ 2 ਦਿਨਾਂ 'ਚ 2 ਵਾਰੰਟ ਆ ਗਏ ਸੀ ਮੇਰੇ ਘਰੇ ਜਿੱਦੇ ਮੈਂ ਉੱਥੇ ਗਿਆ, 2 ਦਿਨ ਵੀ ਜਾਵੇ ਨਾ ਕਰਕੇ ਆਪਾਂ ਫਿਰ ਵੀ ਵੱਗ ਗਏ। ਜੇ ਉੱਥੇ ਮੈਂ ਗ੍ਰਿਫਤਾਰ ਹੋ ਜਾਂਦਾ ਫਿਰ ਮੈਨੂੰ ਕਈ ਮਹੀਨੇ ਆਉਣੇ ਰਹਿੰਦੇ, ਮੇਰੀ ਲਹਿਰ ਫੋਕੀ ਸਾਬਤ ਹੋ ਜਾਂਦੀ ਹੈ ਨਾ। ਉਹ ਭਾਈ ਜੱਜ ਕੇ ਖੜਿਆ ਕਰੋ, ਜਿਹੜੇ ਲੱਤਾਂ ਖਿੱਚਦੇ ਨੇ ਇਸ ਮੁੱਦਿਆਂ 'ਤੇ ਨਸ਼ੇ ਵਾਲੇ, ਉਹ ਬੰਦੇ ਇੱਕੋ ਹੀ ਨੇ, ਬੰਦੇ ਅਲੱਗ ਅਲੱਗ ਨਹੀਂ। ਯਾਰ ਤੁਸੀਂ ਕੀ ਯਾਰ ਐਸ ਨੂੰ ਸਪੋਰਟ ਕਰਦੇ ਹੋ ਯਾਰ, ਨਾ ਫਿਰ ਦਿਖਲਾ ਦੀ ਉਹਨੇ ਆਪਣੇ ਪੰਜਾਬੀਆਂ 'ਚ, ਆਪਾਂ ਸਾਰੇ ਪੰਜਾਬੀ ਹੈ, ਹਿੰਦੂ ਹੁਣ ਸਿੱਖ ਹੁਣ ਮੁਸਲਿਮ ਹੁਣ, ਹੈ ਨਾ, ਆਪਣਾ ਪੰਜਾਬੀ ਹੈ, ਅਗਲਾ ਆਪਣੇ ਨਫ਼ਰਤ ਭਰਤੀ ਨੂੰ ਮੈਨੂੰ ਕਹੀ ਜਾਂਦੇ ਨੇ ਬਾਲੇ, ਆਹ ਗੁਰਦੁਆਰਾ ਆਪਣੇ ਵਿੱਦਿਆਵਾਰ ਸਕੂਲ ਨਾਲ, ਉੱਥੋਂ ਪੁੱਛ ਗੁਰਦੁਆਰਾ ਬਾਰੇ ਤੁਹਾਨੂੰ ਕੀ ਪਤਾ, ਉਹ ਕੱਲ੍ਹ ਜੰਮਿਆਂ ਨੂੰ ਗੁਰਦੁਆਰਾ ਉਹ ਕਬਜ਼ੇ 'ਚ ਕਰਿਆ ਹੋਇਆ ਸੀ ਵਿੱਦਿਆਪੁਰ ਉੱਤੇ ਭਾਰਤੀ ਵਾਲਿਆਂ ਨੇ। 2 ਸਾਲ ਤਾਂ 3 ਸਾਲ ਸੰਘਰਸ਼ ਚੱਲਿਆ, ਮੇਰੇ ਪਿਓ ਨੇ, ਬਾਬੇ ਨੇ, ਗੁਰਦੁਆਰਿਆਂ ਨੇ, ਹੋਰ ਕਈ ਮੋਤਬਰ ਬੰਦਿਆਂ ਨੇ ਉੱਥੋਂ ਗ੍ਰਿਫਤਾਰੀਆਂ ਦਿੱਤੀਆਂ, ਕਈ ਕਈ ਵਾਰ ਡਾਂਗਾ ਉਡਾਂਗੀ ਹੋਏ ਨੇ, ਫਿਰ ਜਾ ਕੇ ਢਾਬ ਛੱਡੀ ਸੀ ਉਹ, ਫਿਰ ਗੁਰਦੁਆਰਾ ਬਣਿਆ ਉੱਤੇ, ਗੱਲਾਂ ਕਰਨ ਲੱਗ ਜਾਣਾ ਤੁਸੀਂ, ਤੁਹਾਨੂੰ ਕੀ ਪਤਾ ਪੁੱਠਾ ਬੋਲਦੇ, ਤੁਸੀਂ ਗਾਲਾਂ ਦਿੰਦੇ ਹੋ ਗੰਦੀਆਂ, ਮੈਂ ਤੁਹਾਨੂੰ ਜਾਣਦਾ ਸਾਰਿਆਂ ਨੂੰ। ਜੇ ਅੜ ਕੇ ਨਾ ਤਾਂ ਹਿਸਾਬ ਲਾ ਲਿਓ ਆਪਦਾ, ਫੇਰ ਨਾ ਆਖਿਓ ਜਿਹਨਾਂ ਨੂੰ ਜਾਣਦੇ ਆ, ਬਾਹਰ ਨੂੰ ਕਹਿਣਾ ਕੀ ਆ, ਕੁੱਤੇ ਵਾਂਗੂ ਲੱਗੇ ਨਾ ਭੌਂਕਣ ਮੂੰਹ ਚੱਕ ਕੇ, ਸਾਲੇ ਮੇਰੇ ਦੁਖੀ ਹੁੰਦਾ ਦਿਲ ਸਾਡਾ। ਅਤੇ ਯਾਰ ਮੇਰੀ ਉਹ ਬੇਨਤੀ ਹੈ, ਜਿਹੜਾ ਮੈਨੂੰ ਨਾ ਦੱਸਿਆ ਕਰੋ, ਨਾਲ ਦੇ ਮੁਲਾਜ਼ਮੀ ਦੱਸਦੇ ਨੇ ਵੀ ਸਾਡਾ ਸਾਹ ਬਹਾਦਰਾਂ ਪੈਸੇ ਲੈਂਦਾ, ਉਹਨੂੰ ਫੜ ਲਿਆ ਕਰੋ, ਗਲਤ ਉਦੋਂ ਪੈਸੇ ਮੰਗਦਾ ਉਹ ਨਸ਼ੇ, ਤੁਹਾਡੇ ਜਵਾਬ ਤੁਸੀਂ ਤਾਂ ਉਹਦੇ ਲੋਕਲ ਹੋ ਆ, ਅਗਲਾ ਬਾਹਰ ਦਾ, ਜਾਂ ਮੈਨੂੰ ਫੜਾਓ ਜਾਂ ਲੋਕ ਫੜਾਉਣ। ਹੁਣ ਯਾਰ ਜੇ ਕੋਈ ਰਿਸ਼ਵਤ ਮੰਗੇ ਮੈਨੂੰ ਦੱਸਿਓ, ਦੇਖਿਓ ਫਿਰ ਹਾਲ, ਮੈਂ ਜਾਣਾ ਜਾਂ ਅਗਲੇ ਦਾ ਕੰਮ ਜਾਣੇ, ਅਸੀਂ ਯਾਰ ਜਾਣਦੇ ਕਰਕੇ ਫੜਾਉਣੇ ਆ, ਇਹ ਰੁਪਈਏ ਲੈ ਕੇ ਅਗਲੇ ਨੂੰ ਛੱਡ ਦਿੰਦਾ, ਪਤਾ ਲੱਗ ਹੀ ਗਿਆ। ਹੁਣ ਸਾਰੇ ਨਾਲ ਦੇ ਮੁਲਾਜ਼ਮ ਕਹਿੰਦੇ ਨੇ, ਕੱਲ੍ਹ ਕਹੇ ਗਏ ਨੇ 2 ਦੀਆਂ, ਹੁਣ ਕੀ ਦੱਸੀਏ ਤੁਹਾਨੂੰ, ਕੱਲ੍ਹ ਤੋਂ ਕਰਾਂਗੇ ਕੰਮ ਸ਼ੁਰੂ। ਹੁਣ ਬਈ ਜਵਾਕ ਲੋਕਾਂ ਦੇ ਮਾਵਾਂ ਦੇ ਯਾਰ ਨਸ਼ੇ ਨਾਲ ਮਰੀ ਜਾਂਦੇ ਨੇ ਯਾਰ, ਆਪਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ, ਕੀ ਕਰੀਏ ਯਾਰ। ਮਾਪਿਆਂ ਦਾ ਵੀ ਕਸੂਰ ਮੈਂ ਕਹਿਣਾ, ਹਟਾ ਕੇ ਯਾਰ ਅਕੈਡਮੀਆਂ ਚਲਾ ਲਓ, ਨਹੀਂ ਸੋਹਣੀ ਬਾਣੀ ਪੜ੍ਹਾਉਂਦੇ, ਪੰਜਾਬੀ ਸਕੂਲ ਇੰਨੇ ਲਾ ਲਓ, ਉੱਥੇ ਜ਼ਰੂਰੀ ਲਾਉਣੇ ਨੇ, ਅਗਲੇ ਦੀ ਮਰਜ਼ੀ, ਅਗਲਾ ਜੋ ਕੁਛ ਮਰਜ਼ੀ ਪੜ੍ਹਾਵੇ, ਆਹ ਚੀਜ਼ ਆਪਾਂ ਦੇਖੀ ਜਾਵੇ ਤਾਂ, ਹੈਨਾ। ਸੋ ਬਾਈ ਬਣ ਕੇ ਲੱਤਾਂ ਨਾਲ ਖਿੱਚਿਆ ਕਿ ਉਹ ਸਾਥ ਦਿਆ ਕਰੋ ਅਗਲੇ ਦਾ, ਬਹੁਤ ਚੰਗਾ ਕੰਮ ਕਰ ਰਿਹਾ। ਹਾਂ ਅਸੀਂ ਨਸ਼ੇ ਵਾਲੇ ਮੁੱਦੇ 'ਤੇ ਹਰੇਕ ਨਾਲ ਹੈ, ਆ ਪੰਜਾਬੀ ਮਾਂ ਬੋਲੀ 'ਤੇ ਸਾਡਾ ਫਰਜ਼ ਬਣਦਾ ਜਾਣਾ, ਮੈਨੂੰ ਤਾਂ ਹਰ ਪਤਾ ਵੀ ਉੱਥੇ ਜਾ ਕੇ ਪਤਾ ਲੱਗਿਆ, ਮੈਨੂੰ ਕਹਿੰਦੇ ਅਸੀਂ ਕਿਹਾ ਸੀ ਵੀ ਸਕੂਲ 'ਚ ਪ੍ਰੋਗਰਾਮ ਆ ਜੀ, ਗੱਲ ਕਰ ਪੰਜਾਬੀ ਬੋਲੀ ਲਈ, ਅਸੀਂ ਲੜਾਂਗੇ ਖੜਾਂਗੇ, ਜਿਵੇਂ ਸਾਡੀ ਲੜਾਈ ਦਾ ਢੰਗ ਹੈ ਅਸੀਂ ਉਸ ਹਿਸਾਬ ਲੜਾਂਗੇ। ਆ ਨਸ਼ੇ ਵਾਲੇ ਮੁੱਦੇ 'ਤੇ ਅਸੀਂ ਜਾਣ 'ਤੇ ਖੇਡ ਕੇ ਵੀ ਲੜਾਂਗੇ, ਬਹੁਤ ਜਿਹੜੇ ਬਾਹਲੇ ਕਹਿੰਦੇ ਨੇ ਕੀ ਕੱਢਿਆ ਤੇਰੇ ਮੁੱਦੇ ਨੇ ਮੇਰੀਆਂ ਕਿੰਨੀਆਂ ਦੁਕਾਨਾਂ ਬੰਦ ਕਰਾਤੀਆਂ, ਕੱਢੇ ਬਲੈਕ ਹੀ ਅੰਦਰ ਬੈਠੇ ਨੇ ਪੱਕੇ। ਮੈਂ ਇੱਥੋਂ ਪੁੱਛ ਲਓ ਮੇਰੇ ਕੋਲ ਲਿਖਿਆ ਪਿਆ, ਤੁਸੀਂ ਕਹਿੰਦੇ ਮੈਨੂੰ ਕਹਿੰਦੇ ਮੁੱਦਾ ਛੇੜ ਦਿੱਤਾ ਜਾਂ ਹੋ ਕਿਉਂ ਕਹਿੰਦੇ ਹੋ, ਜਾਂ ਮੈਨੂੰ ਬਾਹਲੇ ਕਹਿੰਦੇ ਤੇਰੇ ਜਵਾਕ ਮੇਰੇ ਜਵਾਕ ਬੜੂ ਸਾਹਿਬ ਅਕੈਡਮੀ 'ਚ ਪੜ੍ਹਦੇ ਨੇ, ਬਾਣੀ ਯਾਦ ਆ, ਪੰਜਾਬੀ ਯਾਦ, ਸਾਰਾ ਕੁਛ ਤੇਰੇ ਆ, ਮੇਰੇ ਜਵਾਕਾਂ ਦੇ ਜੂੜਾ ਹੈ ਸਾਰਿਆਂ ਦੇ, ਉਹਦੇ ਵੀ ਅੱਖ ਲੈਣਗੇ। ਗੱਲ ਕਰ, ਉਹ ਤੁਸੀਂ ਐਂ ਸੋਚੋ ਕਿੰਨਾ ਵਧੀਆ ਕੰਮ ਕਰ ਰਿਹਾ ਯਾਰ ਪੰਜਾਬੀ, ਤੁਹਾਡਾ ਮਨ ਨਹੀਂ ਦੁਖੀ ਹੁੰਦਾ, ਵਾਹੇ ਸਾਰਾ ਪੰਜਾਬ ਨਾਲ ਆ ਪੰਜਾਬੀ ਮਾਂ ਬੋਲੀ 'ਤੇ। ਨਸ਼ੇ 'ਤੇ ਵੀ ਮੈਨੂੰ ਬੜੇ ਲੋਕਾਂ ਦੇ ਫੋਨ ਆਉਂਦੇ ਨੇ, ਬੜੇ ਲੋਕ ਨਾਲ ਨੇ, ਦਿਲੋਂ ਨਾਲ ਨੇ, ਪਰ ਸਾਰੇ ਕੁਛ ਕਰਤਾ ਖਿੱਚਾ ਹੋਇਆ, ਖਿੱਚੀ ਜਾਓ, ਕੱਲ੍ਹ ਜਿਹੜਾ ਕੁਛ ਕਰਨਾ ਯਾਰ, ਅਸੀਂ ਤਾਂ ਮੈਂ ਤਾਂ ਹੀ ਕਰੂੰਗਾ, ਆਹ ਕੱਲ੍ਹ ਤੋਂ ਫਿਰ ਹਾਰ ਪਾਉਣੇ ਸ਼ੁਰੂ ਕਰੂੰਗਾ, ਹੁਣ ਫੁੱਲਾਂ ਵਾਲੇ ਪਾਊਂਗਾ ਉਹਨਾਂ ਨੂੰ ਨਫ਼ਰਤੀ ਲੋਕਾਂ ਨੂੰ ਜੋ ਕਹਿੰਦੇ ਸੀ ਇਹ ਨਸ਼ਾ ਉਹ ਕਰਦਾ, ਨਸ਼ਾ ਉਹ ਕਰਦਾ, ਆਹ ਥਾਂ ਥਾਂ ਵਿਕੀ ਜਾਂਦਾ ਨਸ਼ਾ, ਜਿਹੜੇ ਕਹਿੰਦੇ ਸੀ ਮਾਨਸਾ 'ਚ ਨਸ਼ਾ ਨਹੀਂ ਹੈਗਾ, ਮੇਰੀ ਹਿਸਾਬ ਲਾ ਲਓ 50-60 ਬੰਦੇ ਮਾਨਸਾ ਸਾਡੇ ਸ਼ਹਿਰ 'ਚ ਜਿਹੜੇ ਰੋਜ਼ ਦਾ 1-1.5 ਗ੍ਰਾਮ ਸਮਾਨ ਪੀਂਦੇ ਨੇ, 8 ਗ੍ਰਾਮ 100 ਗ੍ਰਾਮ ਤਾਂ ਉਹੀ ਹੋ ਗਿਆ, ਹੋਰ ਪ੍ਰਚੂਨ ਵਾਲੇ ਕਿੰਨਾ ਸੀ, 380 ਕਿਲੋ ਸਮਾਨ ਆਉਂਦਾ ਰੋਜ਼ ਦਾ, ਇਕੱਲੇ ਮਾਨਸਾ ਸ਼ਹਿਰ 'ਚ ਪਿੰਡਾਂ ਨੂੰ ਛੱਡ ਕੇ, ਉਹ ਫੜਿਆ ਨਹੀਂ ਕਦੇ ਮਾਨਸਾ ਪੁਲਿਸ ਨੇ, ਕਿਉਂ ਫੜਦੀ, ਜਮਾ ਨਹੀਂ ਫੜਦੀ। ਦਿਵਾਲੀ ਕਾਹਦੀਆਂ ਦਿਵਾਲੀਆਂ ਯਾਰ, ਜਵਾਕ ਸਾਡੇ ਨਸ਼ੇ ਨਾਲ ਗਲਤਾਨ ਹੋ ਕੇ ਮਰੀ ਜਾਂਦੇ ਨੇ, ਦੁੱਖ ਆਉਂਦਾ ਜਦੋਂ ਕੋਈ ਮਾਂ ਆ ਕੇ ਰੋਂਦੀ ਹੈ, ਝੋਟੇ ਨਸ਼ਾ ਵੇਖਦਾ ਇੱਥੇ ਵੇਚੀ ਜਾਂਦੇ ਨੇ, ਦੁੱਖ ਆਉਂਦੇ ਤੋਂ ਕਹਿੰਦਾ ਝੋਟੇ ਤੋਂ ਵੱਧ ਤਾਂ ਹੋਇਆ ਨਹੀਂ ਯਾਰ, ਹੁਣ ਝੋਟਾ ਦਾ ਜੀ ਤਾਂ ਵਧੇਰਾ ਕਰਦਾ ਯਾਰ, ਵੀ ਕੀ ਕਰਾਂ ਹੁਣ ਮੈਂ ਜੇਲ੍ਹ 'ਚ, ਮੈਂ ਜਦੋਂ ਯਾਰ ਮੁਲਾਜ਼ਮ ਤਾਂ ਪੈਸੇ ਲੈ ਵਗਿਆਈ ਜਾਂਦੇ ਨੇ ਯਾਰ, ਨਾਲ ਦੇ ਮੁਲਾਜ਼ਮ ਕਹਿੰਦੇ ਨੇ ਯਾਰ ਵੀ ਆਹ ਮੈਂ ਫੜ, ਤੂੰ ਫੜਵਾ, ਮੈਂ ਮਰ ਜਾਂਦਾ, ਅਸੀਂ ਫੜਦੇ ਮਰ ਜਾਂਦੇ ਹਾਂ, ਸਾਡਾ ਆਹ ਬੰਦਾ 50,000 ਲੈ ਜਾਂਦਾ, ਕੀ ਇਹ ਗੱਲ ਮਾਨਸਾ ਦੇ ਕਪਤਾਨ ਨੂੰ ਜਾਂ ਹੋਰ ਕਿਸੇ ਨੂੰ ਪਤਾ ਨਹੀਂ, ਜਾਂ ਕੋਈ ਮਾਨਸਾ 'ਚ ਹੋਰ ਬੱਸਦਾ ਨਹੀਂ, ਮਹੀਂ ਬੱਸਦਾ ਇਕੱਲਾ ਨਸ਼ੇ ਵਾਲੇ ਮੁੱਦੇ 'ਤੇ, ਲੱਤਾਂ ਖਿੱਚਣ ਤੁਸੀਂ ਆ ਜਾਂਦੇ ਹੋ ਸਾਰੇ, ਮੂਹੇ ਹੋ ਜਾਂਦੇ ਹੋ, ਮੇਰੀਆਂ ਬੜੀਆਂ ਲੱਤਾਂ ਖਿੱਚੀਆਂ, ਮਾੜਾ ਜਿਹਾ ਅਪ ਸ਼ਬਦ ਕਿਹਾ ਗਿਆ ਮੈਥੋਂ, ਉਹੀ ਬੰਦੇ ਨੇ ਉੱਥੇ ਖਿੱਚੀਆਂ, ਅਤੇ ਜਿੱਥੇ ਸਾਡੇ ਗੁਰਦੁਆਰਾ ਨੂੰ ਨਾਸੂਰ ਕਿਹਾ ਸੀ ਉੱਥੇ ਤੁਸੀਂ ਕਿੱਥੇ ਮਰ ਗਏ ਸੀ, ਉਹਦੇ ਤੁਹਾਡੇ ਅੱਗ ਨਹੀਂ ਲੱਗੀ, ਉੱਥੇ ਤੁਸੀਂ ਕੋਈ ਪੋਸਟ ਨਹੀਂ ਸਰੀ, ਸੋਥੋਂ ਜਿਹਦੇ ਗੁਰਦੁਆਰਾ ਦੇ ਮੰਦਰਾਂ ਨੂੰ ਮਸਜਿਦਾਂ ਨੂੰ ਸੂਰ ਕਿਹਾ ਸੀ ਤੁਹਾਡੇ ਨੇ, ਜੋਗੀ ਸਾਹਮਣੇ ਜੋਗੀ ਤਾੜਿਆ ਮਾਰੇ, ਸ਼ਰਮ ਕਰ ਲਿਆ ਕਰੋ, ਸ਼ਰਮ, ਡੁੱਬ ਕੇ ਮਰ ਜਾਓ।
ਅਸੀਂ ਤਾਂ ਜਮਾ ਮਾੜੇ ਆ ਗੱਲ ਕਰ ਕੰਮ ਕਠੋਰ ਕੇ ਕਰਕੇ ਜਾਵਾਂਗੇ ਹੈ ਇੱਕ ਤਾਂ ਤੁਸੀਂ ਖੁਦ ਕਹੋਗੇ ਫਿਰ ਦੇਖਿਓ ਤੁਸੀਂ ਮਰੇ ਬਾਅਦ ਹੀ ਸਲਾਉਣੇ ਹੋ ਤੁਹਾਡੀ ਇਹੀ ਗੁਣਤਾ ਸਾਰੇ ਕਿਸੇ ਤੋਂ ਪੈਸਾ ਨਹੀਂ ਮੰਗਦੇ ਦਵਾਨੀ ਨਹੀਂ ਮੰਗਦੇ ਆਪਦੇ ਜ਼ੋਰ ਤੇ ਕੰਮ ਕਰੀ ਜਾਂਦੇ ਸੱਤ ਅੱਠ ਬੰਦੇ ਅਸੀਂ ਇਹਦੇ ਲੱਗੇ ਹੋਏ ਹਾਂ ਬਥੇਰੇ ਲੋਕ ਨਾਲ ਤੁਰਦੇ ਨੇ ਬਥੇਰੇ ਨਹੀਂ ਤੁਰਦੇ ਬਥੇਰੇ ਤੁਰ ਕੇ ਹਟ ਜਾਂਦੇ ਇਹਨਾਂ ਨੂੰ ਕੋਈ ਲਾਭ ਹੁੰਦਾ ਵੀ ਇਹਨਾਂ ਤੋਂ ਲੀਡਰ ਬਣ ਜਾਏ ਕੋਈ ਲੀਡਰ ਨਹੀਂ ਬਣਦੇ ਨਾ ਬਣਦੇ ਜੀ ਨਾਲ ਦੇ ਨੂੰ ਵਿਰੋਧ ਕਰਾਂਗੇ ਕੋਈ ਕਿਸੇ ਨੂੰ ਪੈਸਾ ਨਹੀਂ ਕਮਾਉਣ ਦਿੰਦੇ ਨਾਲ ਦੇ ਨੂੰ ਨਾ ਬਾਹਰਲੇ ਨੂੰ ਸੱਚੇ ਉਹਨੂੰ ਨਾਲ ਕੰਮ ਕਰਾਂ ਸੱਚੇ ਮਨ ਨਾਲ ਕੰਮ ਕਰਾਂਗੇ ਜੇ ਅਗਲੀ ਦੀਵਾਲੀ ਤੱਕ ਰਹਿ ਗਏ ਨਸ਼ਾ ਜਮਾਂ ਖਤਮ ਕਰ ਦਾਂਗੇ ਗੱਲ ਮੁਕਾਓ ਬਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ